ਕੀਤਾ ਗਿਆ, ਸੰਗਲ ਕੱਟਣ ਦੀ ਕੋਸ਼ਿਸ਼ ਹੈ। ਆਹ ਸੰਗਲ ਕੱਟਿਆ ਜਾ ਰਿਹਾ, ਸੰਗਲ ਪੂਰੀ ਤਿਆਰੀ ਹੈ, ਸੰਗਲ ਕੱਟਿਆ ਜਾ ਰਿਹਾ। ਆਹ ਬਿੱਟੋ ਜੀ ਪਹਿਲੇ ਤੇ ਇਹਨਾਂ ਦੀ ਵੀ ਤਿਆਰੀ ਹੈ। ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਪ੍ਰੋਟੈਸਟ ਕੀਤਾ ਸੀਗਾ, ਕਹਿੰਦੇ ਸੱਟ ਲੱਗੀ ਤੁਹਾਡੇ। ਅਸੀਂ ਜਦੋਂ ਤਾਲਾ ਲਗਾ ਰਹੇ ਸੀ, ਕਿਉਂਕਿ ਇਹ ਪਹਿਲੀ ਵਾਰੀ ਨਹੀਂ ਹੋਇਆ, ਹਮੇਸ਼ਾ ਹੀ ਜਦੋਂ ਓਪੋਜੀਸ਼ਨ ਪਾਰਟੀਆਂ ਐਜੀਟੇਸ਼ਨ ਕਰਦੀਆਂ, ਫਸਟ ਟਾਈਮ ਹੋਇਆ ਜਦੋਂ ਤਾਲਾ ਲਗਾ ਰਹੇ ਸੀਗੇ, ਕਿਉਂਕਿ ਤਾਲਾ ਮੇਰੇ ਕੋਲ ਸੀਗਾ, ਤਾਂ ਜਿਹੜਾ ਉਹਨਾਂ ਨੇ ਕਟਰ ਚਲਾ ਤਾ, ਇਹ ਤਾਂ ਮੇਰੀ ਕਿਸਮਤ ਚੰਗੀ ਕਿ ਆ ਉਂਗਲ ਉਹਨਾਂ ਦੇ ਕਾਬੂ ਆ ਗਈ, ਹੱਥ ਵੱਜ ਗਿਆ, ਤਾਂ ਉਹਨੇ ਹੱਥ ਹੀ ਫੜ ਦੇਣਾ ਸੀ। ਇਹੋ ਜਿਹੀ ਗੁੰਡਾਗਰਦੀ ਕਦੇ ਦੇਖੀ ਨਹੀਂ। ਮਾਮਲਾ ਦਰਜ ਕਰਾਉਂਗੇ? ਹਾਂ, ਹੁਣੇ ਅਸੀਂ ਜਾ ਰਹੇ ਹਾਂ ਸੀਪੀ ਸਾਹਿਬ ਕੋਲ, ਮੈਂ ਤੇ MP ਸਾਹਿਬ ਕੰਪਲੇਂਟ ਦੇਣ ਉਹਨਾਂ ਦੇ ਖਿਲਾਫ਼। ਠੀਕ ਹੈ, ਕਿਹਦੇ ਖਿਲਾਫ਼ ਜਾਊਗੀ? ਉਹ ਅਸੀਂ ਪਹਿਚਾਣ ਲਿਆ, ਜਿਹੜੇ ਮੁਲਾਜ਼ਮ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮ, ਅਸੀਂ ਉਹਨਾਂ ਦੇ ਖਿਲਾਫ਼ ਮੁਕੱਦਮਾ ਦਰਜ ਕਰਾਵਾਂਗੇ। 307 ਦਾ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ 'ਤੇ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ ਨੇ ਸੰਜੇ ਤਲਵਾਰ, ਉਹਨਾਂ ਦੀ ਉਂਗਲ ਵੱਢੀ ਗਈ ਹੈ, ਔਰ ਇਸ ਚੀਜ਼ ਨੂੰ ਲੈ ਕੇ ਹੁਣ ਉਹ ਪੁਲਿਸ ਕਮਿਸ਼ਨਰ ਦਫ਼ਤਰ ਵੀ ਜਾਣਗੇ ਔਰ ਬਣਦੀ ਕਾਰਵਾਈ ਦੀ ਮੰਗ ਕੀਤੀ ਜਾਊਗੀ। ਲੁਧਿਆਣਾ ਤੋਂ ਰੋਹਿਤ ਗੌੜ, ਨਿਊਜ਼ 18। ਕੀਤਾ ਗਿਆ ਸੰਗਲ ਕੱਟਣ ਦੀ ਕੋਸ਼ਿਸ਼ ਹੈ, ਆਹ ਸੰਗਲ ਕੱਟਿਆ ਜਾ ਰਿਹਾ, ਸੰਗਲ ਪੂਰੀ ਤਿਆਰੀ ਹੈ, ਸੰਗਲ ਕੱਟਿਆ ਜਾ ਰਿਹਾ। ਆਹ ਬਿੱਟੋ ਜੀ ਪਹਿਲੇ ਤੇ ਇਹਨਾਂ ਦੀ ਵੀ ਤਿਆਰੀ ਹੈ। ਤੇ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਪ੍ਰੋਟੈਸਟ ਕੀਤਾ ਸੀਗਾ, ਕਹਿੰਦੇ ਸੱਟ ਲੱਗੀ ਤੁਹਾਡੇ। ਅਸੀਂ ਜਦੋਂ ਤਾਲਾ ਲਗਾ ਰਹੇ ਸੀ, ਕਿਉਂਕਿ ਇਹ ਪਹਿਲੀ ਵਾਰੀ ਨਹੀਂ ਹੋਇਆ, ਹਮੇਸ਼ਾ ਹੀ ਜਦੋਂ ਓਪੋਜੀਸ਼ਨ ਪਾਰਟੀਆਂ ਐਜੀਟੇਸ਼ਨ ਕਰਦੀਆਂ, ਫਸਟ ਟਾਈਮ ਹੋਇਆ ਜਦੋਂ ਤਾਲਾ ਲਗਾ ਰਹੇ ਸੀਗੇ, ਕਿਉਂਕਿ ਤਾਲਾ ਮੇਰੇ ਕੋਲ ਸੀਗਾ, ਤਾਂ ਜਿਹੜਾ ਉਹਨਾਂ ਨੇ ਕਟਰ ਚਲਾ ਤਾ, ਇਹ ਤਾਂ ਮੇਰੀ ਕਿਸਮਤ ਚੰਗੀ ਕਿ ਆ ਉਂਗਲ ਉਹਨਾਂ ਦੇ ਕਾਬੂ ਆ ਗਈ, ਹੱਥ ਵੱਜ ਗਿਆ, ਤਾਂ ਉਹਨੇ ਹੱਥ ਹੀ ਫੜ ਦੇਣਾ ਸੀ। ਇਹੋ ਜਿਹੀ ਗੁੰਡਾਗਰਦੀ ਕਦੇ ਦੇਖੀ ਨਹੀਂ। ਮਾਮਲਾ ਦਰਜ ਕਰਾਉਂਗੇ? ਹਾਂ, ਹੁਣੇ ਅਸੀਂ ਜਾ ਰਹੇ ਹਾਂ ਸੀਪੀ ਸਾਹਿਬ ਕੋਲ, ਮੈਂ ਤੇ MP ਸਾਹਿਬ ਕੰਪਲੇਂਟ ਦੇਣ ਉਹਨਾਂ ਦੇ ਖਿਲਾਫ਼। ਠੀਕ ਹੈ, ਕਿਹਦੇ ਖਿਲਾਫ਼ ਜਾਊਗੀ? ਉਹ ਅਸੀਂ ਪਹਿਚਾਣ ਲਿਆ, ਜਿਹੜੇ ਮੁਲਾਜ਼ਮ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮ, ਅਸੀਂ ਉਹਨਾਂ ਦੇ ਖਿਲਾਫ਼ ਮੁਕੱਦਮਾ ਦਰਜ ਕਰਾਵਾਂਗੇ। 307 ਦਾ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ 'ਤੇ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ ਨੇ ਸੰਜੇ ਤਲਵਾਰ, ਉਹਨਾਂ ਦੀ ਉਂਗਲ ਵੱਢੀ ਗਈ ਹੈ, ਔਰ ਇਸ ਚੀਜ਼ ਨੂੰ ਲੈ ਕੇ ਹੁਣ ਉਹ ਪੁਲਿਸ ਕਮਿਸ਼ਨਰ ਦਫ਼ਤਰ ਵੀ ਜਾਣਗੇ ਔਰ ਬਣਦੀ ਕਾਰਵਾਈ ਦੀ ਮੰਗ ਕੀਤੀ ਜਾਊਗੀ। ਲੁਧਿਆਣਾ ਤੋਂ ਰੋਹਿਤ ਗੌੜ, ਨਿਊਜ਼ 18। ਕੀਤਾ ਗਿਆ ਸੰਗਲ ਕੱਟਣ ਦੀ ਕੋਸ਼ਿਸ਼ ਹੈ, ਆਹ ਸੰਗਲ ਕੱਟਿਆ ਜਾ ਰਿਹਾ, ਸੰਗਲ ਪੂਰੀ ਤਿਆਰੀ ਹੈ, ਸੰਗਲ ਕੱਟਿਆ ਜਾ ਰਿਹਾ। ਆਹ ਬਿੱਟੋ ਜੀ ਪਹਿਲੇ ਤੇ ਇਹਨਾਂ ਦੀ ਵੀ ਤਿਆਰੀ ਹੈ। ਤੇ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਪ੍ਰੋਟੈਸਟ ਕੀਤਾ ਸੀਗਾ, ਕਹਿੰਦੇ ਸੱਟ ਲੱਗੀ ਤੁਹਾਡੇ। ਅਸੀਂ ਜਦੋਂ ਤਾਲਾ ਲਗਾ ਰਹੇ ਸੀ, ਕਿਉਂਕਿ ਇਹ ਪਹਿਲੀ ਵਾਰੀ ਨਹੀਂ ਹੋਇਆ, ਹਮੇਸ਼ਾ ਹੀ ਜਦੋਂ ਓਪੋਜੀਸ਼ਨ ਪਾਰਟੀਆਂ ਐਜੀਟੇਸ਼ਨ ਕਰਦੀਆਂ, ਫਸਟ ਟਾਈਮ ਹੋਇਆ ਜਦੋਂ ਤਾਲਾ ਲਗਾ ਰਹੇ ਸੀਗੇ, ਕਿਉਂਕਿ ਤਾਲਾ ਮੇਰੇ ਕੋਲ ਸੀਗਾ, ਤਾਂ ਜਿਹੜਾ ਉਹਨਾਂ ਨੇ ਕਟਰ ਚਲਾ ਤਾ, ਇਹ ਤਾਂ ਮੇਰੀ ਕਿਸਮਤ ਚੰਗੀ ਕਿ ਆ ਉਂਗਲ ਉਹਨਾਂ ਦੇ ਕਾਬੂ ਆ ਗਈ, ਹੱਥ ਵੱਜ ਗਿਆ, ਤਾਂ ਉਹਨੇ ਹੱਥ ਹੀ ਫੜ ਦੇਣਾ ਸੀ। ਇਹੋ ਜਿਹੀ ਗੁੰਡਾਗਰਦੀ ਕਦੇ ਦੇਖੀ ਨਹੀਂ। ਮਾਮਲਾ ਦਰਜ ਕਰਾਉਂਗੇ? ਹਾਂ, ਹੁਣੇ ਅਸੀਂ ਜਾ ਰਹੇ ਹਾਂ ਸੀਪੀ ਸਾਹਿਬ ਕੋਲ, ਮੈਂ ਤੇ MP ਸਾਹਿਬ ਕੰਪਲੇਂਟ ਦੇਣ ਉਹਨਾਂ ਦੇ ਖਿਲਾਫ਼। ਠੀਕ ਹੈ, ਕਿਹਦੇ ਖਿਲਾਫ਼ ਜਾਊਗੀ? ਉਹ ਅਸੀਂ ਪਹਿਚਾਣ ਲਿਆ, ਜਿਹੜੇ ਮੁਲਾਜ਼ਮ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮ, ਅਸੀਂ ਉਹਨਾਂ ਦੇ ਖਿਲਾਫ਼ ਮੁਕੱਦਮਾ ਦਰਜ ਕਰਾਵਾਂਗੇ। 307 ਦਾ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ 'ਤੇ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ ਨੇ ਸੰਜੇ ਤਲਵਾਰ, ਉਹਨਾਂ ਦੀ ਉਂਗਲ ਵੱਢੀ ਗਈ ਹੈ, ਔਰ ਇਸ ਚੀਜ਼ ਨੂੰ ਲੈ ਕੇ ਹੁਣ ਉਹ ਪੁਲਿਸ ਕਮਿਸ਼ਨਰ ਦਫ਼ਤਰ ਵੀ ਜਾਣਗੇ ਔਰ ਬਣਦੀ ਕਾਰਵਾਈ ਦੀ ਮੰਗ ਕੀਤੀ ਜਾਊਗੀ। ਲੁਧਿਆਣਾ ਤੋਂ ਰੋਹਿਤ ਗੌੜ, ਨਿਊਜ਼ 18।